देखना कहनू हाथ लाउंदा चार इंच ऑफी चीन दी कंध वांग खड़े आ हाथ लाउंदी कोशिश कीती सी कीपर दा मुकाबला होया इत्थे ठीक है मारिया गगन कीपर गगन देखना कोशिश करदा जद्दू सिर पे मारदा और देखिया किया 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 मुंडा हाथ तो तिलकदा जावे मुंडा फिर भी गोल वांदा मेरे हाथ तो तिलक जा जावे चल भाई गगन धरती मां नु मत्था टेक दित्ता मेरे पंजाबी वीरो पता लगना है गगन सिंह जो भी खड़िया देखना सोन देखने आ सुखे टंडा नु हल्का जा टच करके नौजवान भजा जांदा ए अकलम डोगर एक अंक दा वादा करदा होया अपनी टीम दे लई चल भाई ते गुलाल कनौर दी पैन लगी आ कोटी गुलाल कनौर ओदे लाली गुलाल वाला एक होर नंबर का वादा किया सुखी पढ़ा लै मेरे वीरियो बहुत ही कांटेदार ए मैच हो रहा है पहले दो जफे लगन की कोशिश की सी पर हाथों के पिछों निकल गया दोनों अमरीक जबंदे वालों 50 पाउंड मेरे सामने अमरीक जबंदे वालों चल भाई गगन चौंदे नाल वाली पंजाबी वीर गोटियां मारदा सामने चार जाफियां ने खड़ गया ते देखदे आ कहिंदे स्टार जाफियां ने टंडी पाणी ते सोखी नहीं पईआ टंडुए दे नाल हगत करदा आ वेखो भरिया करदा कैंची ला दित्ती आ बड़ा अखरा जाफी आ मक्खन दा पूरा जोर लगा पिया दर्शकां दीआं टुटकियां वेखदे आ शीरे दी बज गई आ बिस्तर इक सलाम गल कहिंदा इक अंक दा वाधा हो गया ते 20 पाउंड और नेके मेरी फोर वाले जफे ने लगे सी देखना केनू हथ ना सुखी पटाल जो तो टाइगर का नाम हो गया मुकाबला जिनू टाइगर का नाम दिता दूसरे पास बरूक बोकर टाइगर बरूक नंबर एक होर का वादा किया कबड्डी दर्शक भी इंडिया चुक चुके वेखदे आ पता लगदा छक्का गदासरी इहो जिही कोटियां पाउंदा सी ते आ वेखदे आ सामने हो गया मुकाबला ते वेखदे आ गल किधरू जांदी आ दोनों गबरू पूरी जोर लाउंदे आ पर अज गल गुलाल कनौर दी होणी आ ते सुरेंद्र मानिक दी होणी आ राजवीर मानिक दी होणी आ टॉमी रंधावा ते नाल गगन सिंह जोर प्रताप सीटीएम पाला वाजवा वाला गीता वाजवा वाला वेखदे आ ए पैया कबड्डी इस नौजवान नु कौन डकदा लेंदे पंजाब तो आया चल के आ वेखदे आ हल्का जिहा टच करके गोगो रड़की वाले नु ए भज्जा जांदा टोकरी कंक दा वादा करदा होया केपीआर कारपेट वल्लों स्पेशल सुखे पठान नु जिन्ने जफे लाऊगा 20 पाउंड जिन्ने जफे लावे केपीआर कारपेट वल्लों ए आ गगन जोगे वाली आ जिहनू कहिंदे दुनिया दा सरदार वर्ल्ड कप दे विच जिस गबनू ने खिच के कनेडा पाइया अज पार्किंग दे टूर्नामेंट ते ते मानक दे सद्दे ते इंग्लैंड ते पहुंचा हर बार मानक दी टीम वल्लों खेलदा दी टीम वल्लों खेलदा पंगा पै गया जानी सन्यारे दे नाल जानी सन्यारा बड़ा स्टॉपर आ पर गगन दा तजर्बा कम आ गया इक होर नंबर दा वादा जिस करन दी टीम दे ने कीता चल भाई मानिया सोहणिया पाक कबड्डी ए अमानत ਵੀ ਪਤਾ ਲੱਗਦਾ ਜਦੋਂ ਕਹਿੰਦੇ ਗੱਜ ਚੋੜੀ ਛਾਤੀ ਆ ਤੇ ਸਾਹਮਣੇ ਵਾਲਾ ਕਹਿੰਦੇ ਕੰਬੜੀ ਲਾ ਦਿੰਦਾ ਆ ਇਹ ਨੌਜਵਾਨ ਉਹ ਚੰਨਾ ਭੇਡਾਂ ਵਾਲੇ ਦੇ ਨਾਲ ਗੱਲ ਹੋਣੀ ਸੀ ਪਰ ਇੱਧਰ ਸਵਾਨੇ ਗਰੇਵੀਅਨ ਦਾ ਫੈਸਲਾ ਧਾਵੀ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਤੇ ਆ ਵੇਖਦੇ ਆ ਵੀ ਸਵਾਨੇ ਦਾ ਫੈਸਲਾ ਧਾਵੀ ਦੇ ਹੱਕ ਦੇ ਵਿੱਚ ਬੋਈ ਦੇ ਹੱਕ ਦੇ ਵਿੱਚ ਸਨਾਮ ਸਿੰਘ ਗਿੱਲ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਫੈਸਲਾ ਉਹ ਤੁਸੀਂ ਹੋਏ ਪਰਚਾ ਕਟਾਉਣਾ ਨੰਬਰ ਮਿਲ ਗਿਆ ਲੁਧਿਆਣੇ ਵਾਲਿਆ ਹੁਣ ਤਾਂ ਜੈਸਤੀ ਹੋ ਗਈ ਆ ਇਹ ਆ ਗੁਰਲਾਲ ਕਨੌਰ ਪਟਿਆਲੇ ਦੀ ਧਰਤੀ ਗਬਰੂ ਦੇ ਕਾਲੇ ਬੁਲਾਵੇ ਦੇ ਪਾਤਿਆ ਕਹਿੰਦੇ ਪੁਲਿਸ ਦੇ ਵਿੱਚ ਪਟਿਆਲੇ ਨੌਕਰੀ ਵੀ ਕਰਦਾ ਬੜੇ ਠੰਡੇ ਸੁਭਾਅ ਦਾ ਦੇਖਣਾ ਜਜੂਆ ਹੁੰਦਾ ਕੋਸ਼ਿਸ਼ ਕੀਤੀ ਵੀ ਸ਼ਾਮਿਲ ਹੈ
ਜਿੱਤਣ ਵਾਲੇ ਨੇ ਇੱਕ ਲੱਖ ਦਾ ਅੰਕ ਜੋੜਿਆ ਬੱਕਰ ਦੇ ਲਈ, ਸਤਨਾਮ ਦੇ ਲਈ, ਹਰਜਿੰਦਰ ਬੋਈ ਦੇ ਲਈ। ਇਸ ਨੌਜਵਾਨ ਦੀ ਮਹਿਰੂਪ ਦੀ ਗੱਲ ਹੋਣੀ ਆ, ਪੂਰਾ ਚੋਰ ਲੱਗਿਆ ਪਿਆ ਆ ਤੇ ਵੇਖਦੇ ਆ ਗੱਲ ਕਿੱਧਰੋਂ ਜਾਂਦੀ ਆ। ਦੋਨੇ ਨੌਜਵਾਨ ਪੂਰੀ ਕੋਸ਼ਿਸ਼ ਕਰਦੇ ਹੋਏ ਚੰਨਾ ਭੇਟਾਂ ਵਾਲਾ ਅੰਦਰ ਪੈਂਦੇ ਆ ਭੰਗੜੇ। ਆਹ ਬਹੁਤ ਹੀ ਵਧੀਆ ਅੰਕ ਜੋੜਦਾ ਹੋਇਆ ਨੌਜਵਾਨ ਆਪਣੀ ਟੀਮ ਦੇ ਲਈ। ਸੁੱਖ ਦੇ ਯਾਰ ਮੈਂ ਰਾਤ ਵੇਖੇ, ਲੋੜ ਪੈਣ ਦੇ ਮੁੱਖ ਸਪੋਰ ਜਿਹੜੇ, ਪੱਤੇ ਪਾਨਾਂ ਦੇ ਵਿਕਦੇ ਮੁੱਲ ਵੇਖੇ, ਪੱਤੇ ਘਾਂ ਦੇ ਵੀ ਕੰਮ ਆਉਣ ਜਿਹੜੇ, ਲੱਖ ਲਾਂਤਾ ਯਾਰ ਕਮੀਆਂ ਦੇ ਨੰਬਰ ਵੇਖ ਕੇ ਨਾ ਫੋਨ ਉਠਾਉਣ ਜਿਹੜੇ, ਆਪਣੀ ਆ ਕਬੱਡੀ ਸਾਹਮਣੇ ਇਹਨੂੰ ਕਹਿੰਦੇ ਆ ਗਗਨ ਚੋਗੇ ਵਾਲਾ। ਉਧਰ ਵੇਖਣਾ ਜੰਜੂਏ ਨੇ ਵੀ ਕਮਰ ਕੱਸ ਲਈ ਆ ਤੇ ਵੇਖਦੇ ਜਾਨੀ ਸੁਨਿਆਰਾ ਵੀ ਘੋੜ ਲਾ ਕੇ ਵੇਖਦਾ ਆਪਾਂ ਵੇਖਦੇ ਆ। ਆਹ ਵੇਖਦਾ ਪੂਰਾ ਮੈਚ ਦੱਸਿਆ ਪਿਆ, ਉਗਣਾ ਘੋੜਾ ਜਿਹਨੂੰ ਕਹਿੰਦੇ ਡੋਗਰ, ਡੋਗਰਾ ਲੋਕੀ ਕਹਿੰਦੇ ਮੈਂ ਇੱਕ ਵਾਰੀ ਛਾਲ ਮਾਰਨੀ ਆ ਸੋਹਣੇ। ਆ ਡੋਗਰ ਨੂੰ ਵੀ 20 ਪੌਂਡ ਬਿੰਦੂ ਵੱਲੋਂ, ਨੇਕੇ ਵੱਲੋਂ। ਗੁਰਲਾਲ ਇੱਕ ਪਾਸੇ ਹੋ ਜਾ ਮੇਰੇ ਵੀਰੇ, ਜਿਹੜਾ ਮੈਚ ਬੜਾ ਫਸਿਆ ਪਿਆ, ਵੱਖਰਾ ਪ੍ਰੋਫਾਈਲ ਤੇ ਹੋ ਜਾ ਨਾਲ ਬਲਵੰਤ ਮੱਲੀ, ਦੇਖਦਾ ਕਿ ਚਾਰੇ ਡਾਫੀ ਖੜੇ ਆ ਔਰ ਗੁਰਲਾਲ ਦੇਖਦਾ ਹੱਥ ਕਿਹਨੂੰ ਲਾਉਣਾ। ਔਰ ਦੋ ਦਾ ਜੱਫਾ ਪੈ ਗਿਆ ਤੇ ਨਹੀਂ ਦੱਸਾਂ ਇਹ ਸ਼ੀਰੇ ਦਾ ਫੈਸਲਾ ਹੋਣਾ ਕੀ ਹੋਣਾ। ਲੋ ਜੀ ਰੈਫਰੀ ਦਾ ਫੈਸਲਾ ਕਿਸੇ ਨੇ ਸਾਹਮਣੇ ਚਾਰ ਜਾਫੀ ਬਿਲਕੁਲ ਪੂਰੀ ਤਿਆਰੀ ਦੇ ਵਿੱਚ ਆ, ਵੇਖਣਾ ਕਿਹੜੇ ਲਈ ਕਿਹਦੇ ਵਿੱਚ ਜੋਰ ਜਲਾ। ਆ ਚੀਕਾਂ ਤੇ ਤਾੜੀਆਂ ਵੱਜਦੀਆਂ ਨੇ, ਆ ਵੇਖਦੇ ਆ ਚੀਕਾਂ ਤੇ ਤਾੜੀਆਂ ਵੱਜਦੀਆਂ ਨੇ। ਚੋਪਰ ਨੰਬਰ ਜਦੋਂ ਲਿਆਉਂਦੇ ਆ ਵੇਖੋ ਚੀਕਾਂ ਤੇ ਤਾੜੀਆਂ ਵੱਜਦੀਆਂ ਨੇ। ਚੱਲ ਬਈ ਅਕਲ ਡੋਗਰ ਸੋਹਣਿਆ, ਚਾਰੇ ਜਾਫੀ ਤੇਰੀ ਵੇਟ ਕਰਦੇ ਆ, ਕਹਿੰਦਾ ਵੀਰਿਆ ਬੜੀ ਦੇਰ ਹੋ ਗਈ ਵੀਰਿਆ ਮੇਰਿਆਂ ਨੂੰ। ਆ ਵੇਖਦੇ ਆ ਇਹ ਕਬੱਡੀ ਖੇਡ ਦੀਆਂ ਗੱਲਾਂ ਇਹਨਾਂ ਮੈਦਾਨਾਂ ਦੇ ਵਿੱਚ ਹੁੰਦੀਆਂ ਆ। ਆ ਵੇਖਦੇ ਮੈਦਾਨਾਂ ਦੇ ਆ ਦੋ ਦੋ ਵੜਕੀ ਬਾਹਰ ਹੋ ਗਿਆ, 20 ਪੌਂਡ ਚੱਪਾਂ ਦੇ ਲੱਗੇ ਆ ਬਿਲਕੁਲ ਮਾਰਿਆ ਵੱਲੋਂ। ਆ ਵੇਖਦੇ ਕੋਈ ਸੱਚਾ ਕੰਨੀ ਰਾਜਬੜੀ ਆ, ਰਾਜਬੜੀ ਆ ਤਿਆਰਾ ਬਣਾਇਆ। ਪਰ ਆ ਵੇਖ ਲਾ ਇੱਕ ਅੰਕ ਦਾ ਹੋਰ ਵਾਧਾ ਕਰ ਦਿੱਤਾ ਜੀਤੀ ਜੀਤੀ ਜੂਗੇ ਪਿੰਡ ਵਾਲੇ ਵੱਲੋਂ। ਸੋਹਣ ਤੇ ਗੋਗੇ ਜਿੰਨੇ ਜੱਫੇ ਲਾਉਣਗੇ 20-20 ਪੌਂਡ ਰੋਕੀ ਵਾਲੇ ਜੀਤੀ ਵੱਲੋਂ। ਸ਼ੁਕਰ ਸਾਡੇ ਅਜਨ ਸਿੰਘ ਜੀ ਬੋਲੋ, ਜਿੰਦਰ ਬੋਈ ਢਿੱਲੋਂ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜਿਹਨਾਂ ਦੀ ਟੀਮ ਅੱਜ ਬੜਾ ਨਸ਼ਾ ਚੜਿਆ ਨੇਕੀ ਨੂੰ। ਸੁਨੀ ਕਲਵਿੰਦਰ ਸ਼ੋਕਰ ਦੂਏ ਪਾਸੇ ਗਗਨ ਦੇਖ ਲਓ ਕਿੱਦਾਂ ਇੱਕ ਪਾਸੇ ਇਕੱਠੇ ਕਰ ਦਿੱਤੇ ਆ ਸ਼ੇਰ ਨੇ ਚਾਰੇ ਜਾਫੀ ਚਾਰਿਆਂ ਨੇ ਪੈ ਗਿਆ ਵੱਡਾ ਪੰਜਾਬੀਆਂ ਦੇ ਖੇਡ ਮੇਲੇ ਅੱਜ ਬਾਹਰ ਕਿਵੇਂ ਚੱਲਦੇ ਹੋਏ ਚੱਲ ਰਹੇ ਆਪਾਂ।
ਪਾਵੇ ਸ਼ੀਰਤ ਪੈ ਗਈ ਹੈ ਕਬੱਡੀ। ਹਾਂਜੀ ਗਰਲਾਲ ਕਨੌਰ ਭੰਗੜਾ ਪੈਣਾ ਹੀ ਪੈਣਾ, ਜਦ ਜੱਫਾ ਲੱਗਦਾ ਭੰਗੜਾ ਪੈਣਾ ਹੀ ਪੈਣਾ। ਹੁਣ ਦੇਖੋ ਗਰਲਾਲ ਗਿਆ ਕਬੱਡੀ, ਪੁਲਿਸ ਦੇ ਵਿੱਚ ਕਹਿੰਦੇ ਨੌਕਰੀ ਕਰਦਾ ਹੈ ਗਬਰੂ ਵੇਖਦੇ ਆ। ਇਹਨੂੰ ਕਹਿੰਦੇ ਝੜੀ ਜਵਾਨੀ ਦੀਆਂ ਗੱਲਾਂ, ਸਵਾਲ ਜਵਾਨੀ ਬੜੀ ਪੱਥਰੀ ਆ, ਜਦੋਂ ਆਉਂਦੀ ਆ ਉਦੋਂ ਵੀ ਝੂੜਾ ਪੱਟਦੀ ਆਉਂਦੀ ਆ, ਝੂੜਾ ਜਾਂਦੀ ਆ ਉਦੋਂ ਵੀ। ਆ ਜਿੰਨੇ ਮੇਰੇ ਵੀਰ ਹੈ ਜਸਕਾਨ, ਇਹਨਾਂ ਨੂੰ ਪਹਿਲਾਂ ਬਾਹਰ ਕੱਢੋ, ਦੋ ਦੋ ਬੰਦੇ ਰਹੋ ਮੇਰੇ ਵੀਰ, ਗੁੱਸਾ ਨਹੀਂ ਕਰਨਾ। ਦੋਨਾਂ ਟੀਮਾਂ ਨੂੰ ਬੇਨਤੀ ਹੈ ਜਸਕਾਨ ਜੋਰ ਜੀ ਪਲੀਜ਼, ਸਾਰੇ ਮੇਰੇ ਵੀਰ ਆ ਸਾਰੇ, ਦੋ ਬੰਦਿਆਂ ਤੋਂ ਬਿਨਾਂ ਕੋਈ ਮੇਰਾ ਵੀਰ ਦਾ ਮੈਂ ਗੁੱਸਾ ਨਹੀਂ ਕਰਨਾ, ਕਿਉਂਕਿ ਇਹ ਫੈਡਰੇਸ਼ਨ ਦਾ ਫੈਸਲਾ। ਪਲੀਜ਼ ਹਾਂਜੀ, ਨਹੀਂ ਨਹੀਂ ਬਾਹਰ ਬਾਹਰ ਦੋ ਤੋਂ ਠੀਕ ਹੈ, ਥੈਂਕ ਯੂ, ਕੋਈ ਗੱਲ ਨਹੀਂ। ਲਓ ਜੀ ਹਾਂ ਮੇਰੇ ਵੀਰ, ਰੌਲਾ ਨਹੀਂ ਪਾਉਣਾ, ਮੈਚ ਹੋ ਗਿਆ ਸ਼ੁਰੂ, ਤੁਸੀਂ ਸੱਚੇ ਆ, ਸੱਚੇ ਆ ਤੁਸੀਂ। ਹਾਂਜੀ ਗੁਰਲਾਲ ਇਸ ਸਮੇਂ ਰੇਟ ਤੇ ਆ, ਆਪਣੀ ਟੀਮ ਦੇ ਅੰਕ ਜੋੜਦਾ ਹੋਇਆ ਔਰ ਡੋਗਰ ਭੱਜ ਚੱਲਿਆ। ਦੇਖ ਲਓ ਡੋਗਰ ਨੇ ਕਿੰਨਾ ਵਧੀਆ ਨੰਬਰ ਲਿਆ ਆਪਣੀ ਟੀਮ ਦੇ ਲਈ। ਉੱਧਰ ਗਗਨ ਸਿੰਘ ਸਰਦਾਰ, ਦੂਸਰੇ ਪਾਸੇ ਜਾਨੀ ਸੁਨਿਆਰਾ, ਨਾਲ ਕੀਪਾ, ਨਾਲ ਸ਼ਾਮਾ, ਨਾਲ ਜੰਜੂਆ, ਪਾਕਿਸਤਾਨ ਦੀ ਸਭ ਤੋਂ ਪੁਰਾਣਾ ਖਿਡਾਰੀ ਜੰਜੂਆ ਇਸ ਸਮੇਂ ਸੱਜੀ ਗਲੀ ਤੇ, ਕਦੀ ਖੱਬੀ ਦੇ ਦਾਤ ਤੋਂ ਵੀ ਵਾਈ ਜੋਨੀ ਦੇ ਸੱਟ ਲੱਗੀ ਆ। ਜੋਨੀ ਦੇ ਬਾਈ ਸੱਟ ਲੱਗੀ ਅੱਜ, ਨਾਲ ਖੇਡ ਨਹੀਂ ਰਿਹਾ, ਹਿੱਸੇ ਜੋੜਦਾ ਹੋਇਆ ਪੈਣ ਲੱਗੀ ਆ ਕੌਡੀ ਤੇ ਅੱਜ ਸਨਮਾਨ ਸੁਪਰਸਟਾਰ ਧਾਵੀ ਨੂੰ ਲੰਘ ਲੈਣ ਦੀ ਪਾਸ ਹੋਇਆ ਕਬੱਡੀ। ਡੋਗਰ ਕਹਿੰਦੇ ਜਦੋਂ ਜੰਪ ਮਾਰਦਾ ਤੇ ਪਤਾ ਲੱਗਦਾ ਕਿ ਨੰਬਰ ਲਿਆਉਂਦਾ, ਲੋਕ ਚਾਹੁੰਦੇ ਆ ਕਿ ਡੋਗਰਾ ਨੰਬਰ ਲਿਆ ਕੇ ਇੱਕ ਜੰਪ ਮਾਰਦੇ। ਉੱਧਰ ਦੇਖੋ ਨਾਲ ਉਹਦੇ ਸੁੱਖਾ ਪਧਾਰ ਤੇ ਨਾਲ ਭੇਟਾਂ ਵਾਲਾ, ਦੇਖਣਾ ਕਿਹਨੂੰ ਹੱਥ ਲਾਉਂਦਾ, ਲੈ ਪੰਗਾ ਪੈ ਗਿਆ ਭੇਟਾਂ ਵਾਲੇ ਗਬਰੂ ਦੇ ਨਾਲ। ਦੂਏ ਪਾਸੇ ਗੁੱਟ ਫੜਿਆ, ਕੋਸ਼ਿਸ਼ ਕੀਤੀ ਪਰ ਨੰਬਰ ਡੋਗਰ ਦਾ ਇੱਕ ਲੱਖਾਂ ਦਾ ਅੰਕ ਜੋੜ ਦਿੱਤਾ ਟੀਮ ਦੇ ਲਈ ਮੇਰੇ ਵੀਰੋ। ਅੱਧਾ ਸਮਾਂ ਹਾਂਜੀ ਹਾਂਜੀ ਅੱਧਾ ਸਮਾਂ ਹੋ ਗਿਆ ਜੀ। ਹਾਂਜੀ ਪਟਾਰਾ ਸਾਹਿਬ ਆ ਕੇ ਦੱਸੋ ਪੁਆਇੰਟ, ਕਿਉਂਕਿ ਦੋਨੇ ਟੀਮਾਂ ਨੇ ਵਧੀਆ ਜੱਫੇ ਲਾਏ, ਕਹਿੰਦੇ ਗੱਡੀ ਹੌਲੀ ਹੌਲੀ ਰੁਕਣੀ ਹੈ, ਰੇਟਾਂ ਭਾਵੇਂ ਲੱਖ ਪੈਂਦੀ ਆ ਉਹ ਗੱਲ ਜੱਫਿਆਂ ਤੇ ਰੁਕਣੀ ਹੈ, ਰੇਟਾਂ ਦੋਨੇ ਪਾਸੇ ਵਧੀਆ ਪਰ ਗੱਲ ਜਦੋਂ ਜੱਫਾ ਲੱਗਣਾ ਉਦੋਂ ਮੇਰੇ ਵੀਰੋ ਪਤਾ ਲੱਗਣਾ ਕਿ ਕੌਣ ਜਿੱਤਿਆ ਔਰ ਕੌਣ ਹਾਰਿਆ। ਹਾਂਜੀ ਪਟਾਰਾ ਸਾਹਿਬ ਥੈਂਕ ਯੂ ਸੀਰਾ ਜੀ। ਦੋਸਤੋ ਅੱਧੇ ਟਾਈਮ ਦੇ ਜਿਹੜੇ ਪੁਆਇੰਟ ਸਨ, ਈਰਤ ਬੋਲੀ ਤੇ ਸਾਊਥ ਹਾਲ ਦੇ 12, ਕਾਵੈਂਟਰੀ ਬਰਮਿੰਗਮ ਤੇ ਡਰਬੀ ਦੇ 17.5 5 ਪੁਆਇੰਟਾਂ ਦਾ ਫਰਕ ਆ, 12 ਤੇ 17.5। ਥੈਂਕ ਯੂ।
ਜਿਹੜੀ ਆ ਕਬੱਡੀ ਆ ਤੁਹਾਡੇ ਸਾਹਮਣੇ ਹੋ ਰਹੀ ਇਹਨੂੰ ਲੱਖਾਂ ਹੀ ਪਲੇਅਰਾਂ ਨੇ ਤੇ ਦਰਸ਼ਕਾਂ ਨੇ ਇੱਥੇ ਤੱਕ ਪਹੁੰਚਾਇਆ। ਅੱਜ ਬੜੇ ਮਾਣ ਨਾਲ ਮੈਂ ਅਨਾਊਂਸ ਕਰ ਰਿਹਾ ਕਿ ਬਾਰਕਿੰਗ ਦੇ ਪ੍ਰਬੰਧਕ ਕਮੇਟੀ ਨੇ ਲੇਬਰ ਸਿੰਘ ਜੀ ਹੋਣੀ ਮੈਨੂੰ ਦੱਸਿਆ ਕਿ ਉਹਨਾਂ ਨੇ ਫੈਸਲਾ ਕੀਤਾ ਵੀ ਜਿੰਨੇ ਵੀ ਪਲੇਅਰ ਜੋ ਪੁਰਾਣੇ ਜ਼ਮਾਨੇ ਤੋਂ ਜਦੋਂ ਤੋਂ 1965 ਤੋਂ ਕਬੱਡੀ ਸ਼ੁਰੂ ਹੋਈ ਆ ਅੱਜ ਦੇ ਉਹ ਗਰਾਊਂਡ ਵਿੱਚ ਪਹੁੰਚੇ ਆ ਕਿ ਉਹ ਹਰ ਇੱਕ ਦਾ ਨਾਂ ਰੱਖਣ ਚੇਤੇ ਰੱਖਣਾ ਕਈ ਵਾਰੀ ਚੇਤੇ ਨਹੀਂ ਰਹਿੰਦਾ। ਸੋ ਜਿਹਨਾਂ ਜਿਹਨਾਂ ਵੀਰਾਂ ਨੇ ਆਪਣਾ ਆਪਣਾ ਹਿੱਸਾ ਪਾਇਆ ਕਬੱਡੀ ਨੂੰ ਇੱਥੇ ਪਹੁੰਚਾਉਣ ਚ ਜਿਹਨਾਂ ਨੇ ਵੀ ਕਬੱਡੀ ਖੇਡੀ ਆ ਗਰਾਊਂਡ ਵਿੱਚ ਇਸ ਮੈਚ ਤੋਂ ਬਾਅਦ ਪਹੁੰਚ ਜਾਣ ਉਹਨਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਮਾਰਕਿੰਗ ਦੀ ਜਿਹੜਾ ਕਲੱਬ ਆ ਇਹਦੇ ਵੱਲੋਂ ਸਨਮਾਨਿਤ ਕੀਤਾ ਜਾਏਗਾ। ਸੋ ਜਿਹਨਾਂ ਜਿਹਨਾਂ ਵੀ ਵੀਰਾਂ ਨੇ ਕਬੱਡੀ ਖੇਡੀ ਅੱਜ ਤੱਕ 1965 ਤੋਂ ਲੈ ਕੇ ਇੱਥੇ ਗਰਾਊਂਡ ਦੇ ਵਿੱਚ ਪਹੁੰਚ ਜਾਣ ਇਹਦੇ ਨਾਲ ਨਾਲ ਹੀ ਇਸ ਮੈਚ ਤੋਂ ਬਾਅਦ ਮਨਜੀਤ ਸਿੰਘ ਜੀ ਜੋ ਕਬੱਡੀ ਦੇ ਸਿੰਗਰ ਹਨ ਉਹ ਵੀ ਆਪਣਾ ਅਖਾੜਾ ਇੱਥੇ ਪੇਸ਼ ਕਰਨਗੇ। ਹਾਂਜੀ ਹਾਂਜੀ ਸ਼ੇਰੇ ਪੰਜਾਬ ਕਬੱਡੀ ਕਲੱਬ ਵਿੱਚ ਵੱਲੋਂ ਲਾਲੀ ਪਟਿਆਲਾ ਤੇ ਬਲਿਆਰ ਸਿੰਘ ਵੱਲੋਂ ਅੱਜ ਗੁਲਾਬ ਕਲੌਰ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਣਾ ਆ ਲਾਲੀ ਪਟਿਆਲਾ ਤੇ ਬਲਿਆਰ ਸਿੰਘ ਵੱਲੋਂ ਸ਼ੇਰੇ ਪੰਜਾਬ ਕਬੱਡੀ ਕਲੱਬ ਬੈਲਜੀਅਮ ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਬਾਰਕਿੰਗ ਦੇ ਵਿੱਚ ਮੈਚ ਬਹੁਤ ਵਧੀਆ ਹੋ ਰਿਹਾ ਤੇ ਹੁਣੇ ਹੀ ਲਾਲੀ ਤੇ ਬਲਿਹਾਰ ਜੋ ਬੈਲਜੀਅਮ ਤੋਂ ਨੇ ਉਹਨਾਂ ਨੇ ਆਪਣੇ ਕਬੱਡੀ ਖਿਡਾਰੀ ਬਹੁਤ ਮਸ਼ਹੂਰ ਕਬੱਡੀ ਖਿਡਾਰੀ ਨੇ ਗੁਰਲਾਲ ਘਨੌਰ ਉਹਨਾਂ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਤੇ ਮੈਚ ਜਿਹੜਾ ਆ ਉਹ ਬਹੁਤ ਫਾਜ਼ਮਾ ਹੋ ਰਿਹਾ। ਸਾਡੇ ਪ੍ਰਧਾਨ ਸਾਹਿਬ ਕੋਈ ਕਹਿਣਾ ਚਾਹੋ? ਸਾਡੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਵੱਲੋਂ ਸਾਡੇ ਗੈਸਟ ਬੈਲਜੀਅਮ ਦੇ ਭਾਜੀ ਆਏ ਨੇ ਜੀ, ਸਾਡੇ ਪਲੇਅਰ ਦਾ ਬਹੁਤ ਆਦਰਮਾਨ ਕੀਤਾ ਸੀ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਇਹ ਪਲੇਅਰ ਤੁਸੀਂ ਸਾਰੇ ਜਾਣਦੇ ਹਾਂ, ਬਹੁਤ ਸਾਰੇ ਦਰਸ਼ਕਾਂ ਅੱਗੇ ਬੇਨਤੀ ਆ ਕਿ ਇਹਨਾਂ ਪਲੇਅਰ ਦਾ ਔਰ ਇਹਨਾਂ ਦਾ ਮਾਣ ਵਧਾਉਂਦੇ ਸਾਰੇ ਤਾੜੀਆਂ ਨਾਲ ਇੱਕ ਵਾਰੀ ਨਾਲ ਸਵਾਲ ਕਰੀਏ। ਤਾੜੀਆਂ ਮਾਰੋ ਜੀ, ਬੋਲੇ ਸੋਨਿਹਾਲ ਸ੍ਰੀਆਕਾਲ। ਮੈਚ ਸਟਾਰਟ ਹੋਣ ਜਾ ਰਿਹਾ, ਇੱਦਾਂ ਦੇ ਮੈਚ ਦੇ ਜਿਹੜੇ ਸਕੋਰ ਆ ਉਹ ਜਲਦ ਤੁਹਾਡੇ ਤੇ ਪਹੁੰਚਾਏ ਜਾਣਗੇ। ਮਿਹਰਬਾਨੀ ਸਾਰੇ ਅੱਜ ਦੁਨੀਆ ਦੇ ਮਹਾਨ ਕਬੱਡੀ ਦੇ ਜੈਲਦਾਰ ਜੀ ਹੋਣੀ ਜਿਹੜੇ ਕਿ ਉੱਥੇ ਟੂਰਨਾਮੈਂਟ ਕਰਾਉਂਦੇ ਆ ਉਹਨਾਂ ਨੂੰ ਵੀ ਜੀ ਆ ਕਿਹਾ ਜਾਂਦਾ ਹੈ। ਹੋਲੈਂਡ ਤੋਂ ਮੇਰੇ ਵੀਰ ਜਿਹੜੇ ਪਹੁੰਚੇ, ਥੈਂਕ ਯੂ ਜੀ। ਬਹੁਤ ਹੀ ਵਧੀਆ ਮੇਰੇ ਪੰਜਾਬੀ ਵੀਰੋ, ਮੈਚ ਨੂੰ ਤਾੜੀ ਮਾਰ ਕੇ ਸਾਰੇ ਕਬੱਡੀ ਦੇ ਨਾਲ ਗੱਲ ਹੋਣੀ ਆ ਪਰ ਮੱਖਣ ਸ਼ਾਂਤਰੀਏ ਇਹਦੇ ਸਾਂਝਾ ਇਸ਼ਾਰਾ ਹੋ ਗਿਆ ਕਿ ਪੁਆਇੰਟ ਧਾਵੀ ਦੇ ਹਿੱਸੇ ਮਿੱਠਾ ਜੋੜਨਾ ਹੋਇਆ। ਵੀ ਅੱਗੋਂ ਕਾਰਡ ਓਵਰ ਕਬੱਡੀ ਲੈ ਕੇ ਤੇਰੀ ਛਾਲ ਨੂੰ ਲੋਕੀ ਤਰਸੇ ਹੋਏ ਆ, ਮੈਂ ਨੰਬਰ ਦੇ ਉੱਪਰ ਸਾਹ ਬਦਲ ਗਿਆ। ਇਹ ਹੈ ਕਹਿੰਦੇ ਫੁੱਟਣਾ ਧੋਣਾ ਕਬੱਡੀ ਦਾ, ਅਕਮਲ ਡੋਗਰ ਕਬੱਡੀ ਪਾ ਰਿਹਾ ਉਧਰ ਉੜਕੀ ਵਾਲੇ ਸੋਰ ਉੜਕੀ ਵਾਲਾ ਕਹਿੰਦੇ ਟਾਈਗਰ ਆ ਹੈ ਡੋਗਰ, ਇੱਕੋ ਪਿੰਡ ਦੇ ਦੋ ਰੇਟ ਕਬੱਡੀ ਜੱਟੀ ਖੇਡਦੇ ਆ। ਸੋ ਅਕਮਲ ਡੋਗਰ ਨੰਬਰ ਆਪਣੀ ਟੀਮ ਨਾਲ ਤੇ ਜੁੜਦਾ ਹੋਇਆ। ਚੱਲ ਬਈ ਸੋਹਣਿਆ ਪਾ ਕਬੱਡੀ ਮੱਥਾ ਟੇਕ ਕੇ ਨੌਜਵਾਨ ਫਕੀਰਾਂ ਨੂੰ ਧਿਆ ਕੇ ਆ ਪਹੁੰਚਿਆ ਇਹ ਆ ਗਗਨ ਜੋਗੇ ਬਾਲ ਵਾਲਾ ਤੇ ਵੇਖਦਾ ਸਲਾਮ ਸਿੰਘ ਦੀ ਗੱਲ ਮੱਖਣ ਦਾ ਪੂਰਾ ਜੋਰ ਲੱਗਿਆ ਪਿਆ ਆ ਤੇ ਵੇਖਦੇ ਆ ਆ ਚਾਨੀ ਸੁਨਿਆਰਾ ਵੇਖਦਾ ਆ ਕੌਣ ਵੇਖਦਾ ਕੌਣ ਕਰਦਾ ਟੱਚ ਤੇ ਆ ਵੇਖਦਾ ਸ਼ਾਮੇ ਭਨ ਵਾਲੇ ਨਾਲ ਹੋਇਆ ਸੀ ਮੁਕਾਬਲਾ ਤੇ ਬਹੁਤ ਹੀ ਵਧੀਆ ਅੰਕ ਜੋੜਦਾ ਹੋਇਆ ਮਿਠਾਈ ਇੱਕ ਅੰਕ ਦਾ ਕਬੱਡੀ ਕਹਿੰਦੇ ਵੀ ਮਾਨਾ ਜੱਟ ਲੁਧਿਆਣਵੀ ਕਬੱਡੀ ਪਾਉਣ ਦੀ ਤਿਆਰੀ ਕਰਦਾ ਹੋਇਆ ਤਿੰਨ ਕੱਪ ਜਿੱਤੇ ਆ ਈਸਟ ਬਲੂਜ਼ ਪਲੱਸ ਕਹਿੰਦੇ ਵੀ 7 ਸਾਲ ਦੀ ਟੀਮ ਨੇ
ਅੱਜ ਦੇਖਾਂਗੇ ਕੱਪ ਕਿਹਦੀ ਝੋਲੀ ਚ ਪੈਂਦਾ। ਸੰਦਰ ਮਾਲਕ ਜੀ, ਜਤਿੰਦਰ ਗਗੇ ਹੋਣੀ, ਲਾਲੀ ਹੋਣੀ ਤਿਆਰ ਨੇ, ਪ੍ਰਤਾਪ ਹੋਣੀ, ਫੌਲ ਹੋਣੀ, ਇੱਧਰ ਮਾਨਾ ਜੱਟ ਲਿਆਉਣੀ, ਸ਼ਾਨਦਾਰ ਨੰਬਰ ਆਪਣੀ ਟੀਮ ਮਿਲ ਰਹਿਣ ਵਾਸਤੇ ਜੋੜ ਦਿੱਤਾ। ਅਜੂਬ ਸਿੰਘ ਦਾ ਲੜਕਾ ਪਟਿਆਲੇ ਵਾਲਾ ਲੱਖਾਂ ਦੇ ਅੰਕ ਜੋੜ ਕੇ ਆਪਣੀ ਟੀਮ ਦੇ ਕੋਲ ਜਾ ਪਹੁੰਚਿਆ। ਚੱਲ ਬਈ ਅਗਮ ਡੋਗਰ ਪਾਵੇ ਸੋਹਣਿਆ ਕਬੀ, ਅਗਮ ਡੋਗਰ ਦੀ ਮਿੱਠਿਆ ਪੈ ਗਈ ਹੈ। ਸਮੀਪੁਰੀਆ ਨਹੀਂ ਮੰਨਦਾ ਤੇ ਨੰਬਰ ਰੇਡਰ ਦਾ, ਨੰਬਰ ਅਕਮਲ ਡੋਗਰ ਦਾ, ਨੰਬਰ ਮਿਲ ਲੈਂਦੀ ਟੀਮ ਦਾ। ਆ ਵੇਖ ਲੈ ਮਾਰੀ ਆ ਥਾਪੀ ਲੋਹੇ ਵਾਂਗੇ, ਟੱਟਾਂ ਤੇ ਮਾਰ ਕੇ ਥਾਪੀ ਲਲਕਾਰ ਦਾ। ਵੇਖ ਲਓ ਬੜੇ ਜਲਦੀ ਹੀ ਨੰਬਰ ਲੈ ਕੇ ਜਾ ਮੁੜਿਆ। ਚੱਲ ਬਈ ਮਾਨਿਆ ਪਾ ਦੇ ਕਬੱਡੀ, ਮਾਨਿਆ ਪਤਾ ਲੱਗਣਾ ਚਾਰੇ ਜਾਫੀ ਤਿਆਰੀ ਦੇ ਰੱਖਿਆ। ਗਗਨ ਅੱਜ ਪੂਰਾ ਫਸਿਆ ਪਿਆ ਆ, ਦੁਨੀਆ ਖੜ ਖੜ ਵੇਖਦੀ ਆ, ਜੀ ਐਸ ਵਾਵੀ ਵਾਲੇ ਦੇਖਦੇ ਆ, ਪਲੰਬਿੰਗ ਇਲੈਕਟਰੀ ਵਾਲਾ ਵੇਖਦੇ ਆ, ਸਾਹਮਣੇ ਮੁਕਾਬਲਾ ਕਿਧਰ ਨੂੰ ਜਾਂਦਾ ਆ, ਸੋ ਲੜਕੀ ਵਾਲਾ ਵੇਖਦੇ ਆ, ਗੋਗੋ ਲੜਕੀ ਵਾਲਾ ਵੇਖਦਾ, ਕਿੰਨਾ ਭੇਡਾ ਵਾਲਾ ਸੁੱਖਾ ਵੇਖਦਾ ਲੜਕੀ ਦਾ। ਵੇਖਦਾ ਸੁੱਖੇ ਪੰਡਾਲ ਦੇ ਨਾਲ ਮੁਕਾਬਲਾ ਹੋ ਗਿਆ, ਦੋਨੇ ਗੱਲੂ ਇੱਕੋ ਜਿਹਾ ਜਾਨ ਬੜੀ ਆ, ਤਜਰਬਾ ਪਹਿਲਾ ਸੈਮੀ ਫਾਈਨਲ ਫਿਰ ਸਲੋ ਜਿੱਤੀ, ਸਲੋ ਫਾਈਨਲ ਜਿਹਾ ਮੈਡਲ ਨਾਲ ਸਨਮਾਨਿਤ ਕੀਤਾ। ਆ ਹੈ ਗੁਰਲਾਲ ਕਨਾਰ, ਬਹੁਤ ਸਾਹਮਣੇ ਵਧੀਆ ਰੇਡਰ, ਬਹੁਤ ਜਾਨੀ ਸੁਨਿਆਰਾ ਬੱਲੇ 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 ਕਨਾਰ ਕਬੱਡੀ ਦਾ ਕੇਪੀਐਸ ਕਬੱਡੀ ਅਕਮਲ ਡੋਗਰ ਗੀਤ
ਦਾ ਬਜਵਾ ਵਾਲਾ ਪਾਲਾ ਮੇਰਾ ਵੀ ਬਜਵਾ ਵਾਲਾ ਵੀਰ ਪਹੁੰਚੇ ਹੋਏ ਧੰਨਵਾਦ ਹੈ ਸਾਡਾ ਵੀ ਸੋਹਣੀ ਜੋਤੀ ਵਾਲਾ ਵੱਡਾ ਸੋਹਣੀ ਸੋਹਣੀ ਜੋਤੀ ਗੀਤਾ ਗੁਲਮਾ ਗੀਤਾ ਬਿਲਗਾ ਲਾਲੀ ਜਿੰਦਾ ਤੇ ਕੇਸੀ ਸਾਰੇ ਮੇਰੇ ਧੰਨਵਾਦ ਕਬੱਡੀ ਪਈ ਆ ਖੇਡ ਦੇ ਮੈਦਾਨ